अनियन मसाला डोसा, आलू मसाला डोसा, चीज़ मसाला डोसा। ਆਪਾਂ ਸਭ ਤੋਂ ਪਹਿਲਾਂ ਘੋਲ ਤਿਆਰ ਕਰਾਂਗੇ, ਜਿਹਦੇ ਵਾਸਤੇ ਮੈਂ 500 ਗ੍ਰਾਮ ਸੂਜੀ ਲੈ ਲਈ। ਇਹਨੂੰ ਆਪਾਂ ਮਿਕਸੀ 'ਚ ਗ੍ਰਾਈਂਡ ਕਰਾਂਗੇ ਆਟੇ ਨੂੰ ਬਰੀਕ। ਜਿਹਨੂੰ ਆਪਾਂ ਪੀਸ ਲਿਆ। 500 ਗ੍ਰਾਮ ਆਪਾਂ ਸੂਜੀ ਲਈ ਸੀ। ਆਪਾਂ ਉਨਾ ਹੀ ਦਹੀਂ ਲੈਣਾ ਤੇ ਉਨਾ ਹੀ ਪਾਣੀ ਲੈਣਾ। 1 ਚਮਚਾ ਨਮਕ ਦਾ ਤੇ 3 ਚਮਚੇ ਆਪਾਂ ਆਟੇ ਦੇ, ਜਿਹੜਾ ਆਪਾਂ ਘਰੇ ਰੋਟੀ ਬਣਾਉਣੀ ਉਹ ਆਟਾ। ਹੁਣ ਆਪਾਂ ਪਹਿਲੇ ਨਮਕ ਪਾਵਾਂਗੇ, 1 ਚਮਚਾ ਨਮਕ ਦਾ, ਦਹੀਂ, ਆਟਾ। ਇਹਨਾਂ ਨੂੰ ਪਹਿਲਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਪਾਣੀ ਆਪਾਂ ਬਾਅਦ ਚ ਪਾਵਾਂਗੇ, ਥੋੜਾ ਥੋੜਾ ਕਰਕੇ, ਫੇਰ ਨਹੀਂ ਪਾਉਣਾ। ਹੁਣ ਇਹਦੇ ਵਿੱਚ ਆਪਾਂ ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ, ਇੱਕ ਵਾਰ ਨਹੀਂ ਪਾਣੀ ਸਾਰਾ ਪਾਵਾਂਗੇ। ਘੋਲ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ 20 ਤੋਂ 25 ਮਿੰਟ ਵਾਸਤੇ ਸਾਈਡ ਤੇ ਰੱਖਾਂਗੇ। ਉਨੀ ਦੇਰ ਆਪਾਂ ਡੋਸੇ ਦਾ ਪਾਊਡਰ ਤਿਆਰ ਕਰਾਂਗੇ। ਪਾਊਡਰ ਬਣਾਉਣ ਵਾਸਤੇ ਪਹਿਲਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਮੀਡੀਅਮ ਹੀਟ ਤੇ ਭੁੰਨਾਂਗੇ, ਫਿਰ ਆਪਾਂ ਗ੍ਰਾਈਂਡ ਕਰਾਂਗੇ। ਹੁਣ ਆਪਾਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਚਨਿਆਂ ਦੀ ਦਾਲ ਪਾਵਾਂਗੇ, ਇੱਕ ਚਮਚ ਜੀਰਾ, ਸਾਬਤ ਧਨੀਆ 1 ਚਮਚ, ਲਸਣ, ਹੁਣ ਆਪਾਂ 2 ਲਾਲ ਮਿਰਚਾਂ ਪਾਵਾਂਗੇ ਸਾਬਤ, ਇਮਲੀ, ਕੜੀ ਪੱਤੇ। ਤੁਸੀਂ ਹਰੇ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਸੁੱਕੇ ਸੀ, ਮੈਂ ਸੁੱਕੇ ਪਾ ਦੇ। ਇਹਨਾਂ ਨੂੰ ਆਪਾਂ ਥੋੜਾ ਥੋੜਾ ਭੁੰਨਾਂਗੇ। ਹੁਣ ਇਹਦੇ ਵਿੱਚ 1 ਚਮਚਾ ਆਪਾਂ ਕਸ਼ਮੀਰੀ ਮਿਰਚ ਪਾਵਾਂਗੇ, 1 ਚਮਚਾ ਆਪਾਂ ਨਮਕ ਪਾਵਾਂਗੇ, ਥੋੜੀ ਜਿਹੀ ਹਿੰਗ ਪਾਵਾਂਗੇ। ਹਿੰਗ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਪਾਊਡਰ ਦਾ। ਹੁਣ ਆਪਾਂ 10 ਮਿੰਟ ਵਾਸਤੇ ਠੰਡਾ ਕਰਨ ਨੂੰ ਰੱਖ ਦਾਂਗੇ, ਫਿਰ ਆਪਾਂ ਮਿਕਸੀ 'ਚ ਗ੍ਰਾਈਂਡ ਕਰਾਂਗੇ। ਦਾ ਸਮਾਨ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਪਾਊਡਰ ਆਪਣਾ ਪੀਸਿਆ ਗਿਆ। ਹੁਣ ਆਪਾਂ ਡੋਸਾ ਬਣਾਵਾਂਗੇ, ਦੇਖ ਸਕਦੇ ਹਾਂ ਤਿਆਰ ਹੈ। ਸਭ ਤੋਂ ਪਹਿਲਾਂ ਆਪਾਂ ਮਸਾਲਾ ਡੋਸਾ ਬਣਾਵਾਂਗੇ, ਜਿਹਦੇ ਵਿੱਚ ਮੇਨ ਆਲੂ ਹੋਣਗੇ, ਜਿਸ ਦੇ ਮਿਸ਼ਰਣ ਵਾਸਤੇ 2 ਮਿਰਚਾਂ, ਥੋੜੇ ਜਿਹੇ ਕੜੀ ਪੱਤੇ, 1 ਪਿਆਜ਼, ਥੋੜਾ ਜਿਹਾ ਧਨੀਆ, ਥੋੜੇ ਜਿਹੇ ਮਟਰ। 3 ਆਲੂ ਮੈਂ ਬੋਇਲ ਕਰਕੇ ਮੈਸ਼ ਕਰ ਲਏ। ਪੈਨ ਗਰਮ ਕਰ ਲਿਆ। ਹੁਣ ਥੋੜਾ ਜਿਹਾ ਇਹਦੇ ਵਿੱਚ ਕੁਕਿੰਗ ਆਇਲ ਪਾਵਾਂਗੇ, ਥੋੜਾ ਜਿਹਾ ਜੀਰਾ ਪਾਵਾਂਗੇ, ਥੋੜੀ ਜਿਹੀ ਰਾਈ ਪਾਵਾਂਗੇ,
ਟਮਾਟਰ ਨਾ ਸੜ ਜੇ। गरम मसाला, नमक, थोड़ा जिहा अम्बचूर पाउडर पावांगे, हम ये आप आलू पावांगे जो मैश करके रखे। ਆਪਾਂ थोड़ी देर वास्ते पकावांगे क्योंकि जो पानी है ये सुक जाएगा। मिश्रण तैयार है, हुण आपां धनिया पावांगे इहदे विच। अपने 25 मिनट हो गए हुण आपां इहदे विच बेकिंग पाउडर पाउणा, आपां बनाउण तो 2 मिनट पहले पाउणा। इहनूं हुण आपां चंगी तरह ला लेना। हुण आपां सब तो पहलां आलू मसाला डोसा बनावांगे। इहदे वास्ते मैं पैन हाई फ्लेम ते गर्म कर लिया। हुण इहदे विच आपां थोड़ा जिहा घिओ इहनूं लावांगे, तुसीं ऑयल भी ला सकते हैं। साफ कर देना। लो फ्लेम ते करांगे ते टैंपरेचर घट करने वास्ते आपां जे आपां ना मारांगे फिर अपना जिहड़ा घोल आ वो चिपक जाएगा, फुलाया नहीं जाना। ਹੁਣ ਇਹਨੂੰ ਆਪਾਂ ਹੌਲੀ ਹੌਲੀ ਫੁਲਾਵਾਂਗੇ। ਜਦੋਂ ਇਹ ਸੁੱਕ ਗਿਆ ਉਤੋਂ ਉਦੋਂ ਆਪਾਂ ਇਹਦੇ ਉੱਤੇ ਘਿਓ ਲਾਵਾਂਗੇ। ਹੁਣ ਸੁੱਕ ਗਿਆ, ਇਹਦੇ ਉੱਤੇ ਆਪਾਂ ਘਿਓ ਲਾਵਾਂਗੇ। ਤੁਸੀਂ ਆਇਲ ਵੀ ਲਾ ਸਕਦੇ ਆ। ਇਹਨੂੰ ਆਪਾਂ लो फ्लेम ते पकाउणा क्योंकि क्रिस्पी बनता उहदे नाल, फिर सड़दा नहीं छेती। हुण तुसीं देख सकदे हो, आ देखो पक गया, साइडां तो उठण लग गया। हुण इहदे ते आपां मैगी हॉट एंड स्वीट सॉस, तुसीं टोमैटो केचप भी ला सकदे हो। ਪਹਿਲਾਂ ਪਏ ਲਾਵਾਂਗੇ। ਇਹਦੇ ਉੱਤੇ ਆਪਾਂ ਮਸਾਲਾ ਪਾਵਾਂਗੇ ਜਿਹੜਾ ਬਣਾਇਆ ਸੀ ਆਪਾਂ। ਹੁਣ ਇਹ ਉੱਤੇ ਆਪਾਂ ਥੋੜਾ ਜਿਹਾ ਹਰਾ ਧਨੀਆ ਪਾਵਾਂਗੇ। ਥੋੜੇ ਜਿਹੇ ਹਰੀ ਪਿਆਜ਼ ਵੀ ਪਾ ਦਾਂਗੇ। ना देखो ये तैयार हो जाता। तुसी थोड़ी जी हीट इस तो जो पता लग गया साइडों तो उठन लग गया फिर वधा घटा भी सकते। हुण आपां इहनूं देखो चख के देखते हैं। तैयार हो गया डोसा बिल्कुल। ਆਪਾਂ ਹੁਣ ਦੂਸਰਾ ਬਣਾਵਾਂਗੇ।
ਆ ਦੇਖ ਸਕਦੇ ਹੋ ਤੁਸੀਂ ਕਿੰਨਾ ਕ੍ਰਿਸਪੀ ਬਣਿਆ। ਹੁਣ ਆਪਾਂ ਬਣਾਵਾਂਗੇ ਅਨੀਅਨ ਮਸਾਲਾ ਡੋਸਾ। ਆਪਾਂ ਨੂੰ ਹੌਲੀ ਹੌਲੀ ਚਲਾਉਣਾ। ਹੁਣ ਜਦੋਂ ਇਹ ਸੁੱਕ ਜਾਏਗਾ ਇਹਦੇ ਉੱਤੇ ਆਪਾਂ ਬਟਰ ਲਾਵਾਂਗੇ। ਹੁਣ ਇਹਦੇ ਉੱਤੇ ਆਪਾਂ ਬਟਰ ਲਾਵਾਂਗੇ। ਆ ਸੁੱਕ ਗਿਆ, ਦੇਖੋ ਪੱਕਦਾ ਜਾ ਰਿਹਾ, ਬਰਾਊਨ ਹੋ ਗਿਆ ਸਾਈਡਾਂ ਤੋਂ। ਹੁਣ ਇਹਦੇ ਉੱਤੇ ਆਪਾਂ ਮਸਾਲਾ ਲਾਵਾਂਗੇ। ਮੈਂ ਸੌਸ ਨਹੀਂ ਲਾਈ, ਤੁਸੀਂ ਲਾਉਣੀ ਲਾ ਵੀ ਸਕਦੇ ਆ। ਮੈਂ ਬਟਰ ਲਾਇਆ ਸੀ ਇਹਦੇ ਉੱਤੇ, और मैं सॉस नहीं लाई। हम आप थोड़े ਜਿਹੇ आलू लावा। ਇਹਦੇ ਉੱਤੇ ਆਪਾਂ ਅਨੀਅਨ ਪਾਵਾਂਗੇ। थोड़ा सा धनिया पावांगे। थोड़ा सा मसाला पावांगे। आप देख सकते हैं तैयार हो गया। आ देखो ब्राउन हो चलिया, साइडां उठन लग गई। हुण इहदे ते आपां दूजा थोड़ा जिहा घिओ लावांगे। इहदे ते बटर नहीं लावांगे। इहदे ते मसाला पावांगे। थोड़ा जिहा चीज़ पावांगे। पनीर पावांगे। ਆਪਾਂ ਥੋੜੇ ਜਿਹੇ ਪਿਆਜ਼ ਪਾਵਾਂਗੇ। ਥੋੜਾ ਜਿਹਾ ਧਨੀਆ ਪਾਵਾਂਗੇ। ਥੋੜਾ ਜਿਹਾ ਮਸਾਲਾ ਪਾਵਾਂਗੇ। ਤੁਸੀਂ ਦੇਖ ਸਕਦੇ ਆ चीज़ मेल्ट हो गया।
ਤਿੰਨੇ ਡੋਸੇ ਤਿਆਰ ਹੋ ਗਏ ਆ। ਮੈਂ ਪੈਨ 'ਚ ਬਣਾਏ ਆ, ਤੁਸੀਂ ਤਵੇ ਤੇ ਵੀ ਬਣਾ ਸਕਦੇ ਆ। ਆ ਦੇਖੋ ਕਿੰਨੇ ਕ੍ਰਿਸਪੀ ਬਣੇ ਆ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘਰ ਬਣਾ ਕੇ ਤੁਸੀਂ ਵੀ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਹਦੀ ਲੱਗੀ।